ओ अच्छा, अज मैनू याद किया जा रहा। हाँ हूं तक कम याद कर दे जो कोले हुनी है। चल कोई गल नहीं, तू टेंशन ना ले, कल मैं पक्का आऊंगी। वो कहता ना यार पक्का आऊंगी, प्रॉमिस। अज ना घरे काम पै गया सीगा, आ तां करके बेबे ने घरे रख लिया मैनू। ना ना कल तो पक्का आऊंगी। आहो ठीक है। आ लो जी पानी, गर्मी किन्नी हो रही है। हाय हाय, मैनू तो ना सच्ची एक चोरा बड़ बड़ खाई जांदा है। की गल हो गई? क्यों सोनू नहीं पता हैगा? ना आ एक उड़दी जी खबर सुनी है मैं। कही जांदे ने पता नहीं जय खाने दा किथे दा नाम लंदे सी कि 14 साल दी कुड़ी दा रेप करके बेरहमी नाल मारती। ओह मैनू तो उदों दा जमी इन्ना डर लगी जांदा ना, बस अपनी कुड़ी दा ही चेता आई जांदेगा भी ये भी बाहर पढ़न जाती है, डर तो लगता ही है। ओ कानू तू तो कम रही है, सारी दुनिया एक जी थोड़ा होंगी है, अपनी धी सियानी है। बे सियाने कमले का तो पता नहीं लगता है, टाइम बहुत माड़ा आ रहा है। मैं तो तेनू ऐ कहती सी भी जिन्ना क पढ़ना सी इन्हें पढ़ ली, बे करना तो उन्हें गाह जाके चूल्हे चौंके का ही है। आ पढ़े लिखे तो बथेरे डिग्रियां चक्की फिरते हैं, कि कोई नौकरियां धरिया पगियां। वो हूँ अद्ध विचाले थोड़ा छुटा सकते हैं पढ़ाई, हूँ जी आ रहेगी थोड़ी बोली एदा करा लिए पढ़ाई पूरी यदि। बे मैं तो तेनू ऐ कहती सी देख कोठे जिड्डी हो रही हैगी, डर बहुत लगता है। तुम किसी लभ के बचोले बदिए जिन्हों एदा ब्याह करके पर तोड़ दी करो, ऊँ लगता जे कोई 19-21 होगी ना फिर कित मूँह दिखाण जोकर रहने। तू तो ऊँ ही शक करी जानी है जवाब से। शक करने वाली गल नहीं हैगी, आ फोन ने पट रखिया ने जमी। बे फोन तो अद्धी दी रात तक लगी रहती है, जे मैं पुछदी कह दें मैं तो पढ़ाई कर दी, फोन पर पढ़ाई होया करती है कि पढ़ाई तो कापी किताबा तो होंगी हैगी। वो फोन च भी बहुत कुछ मिलता सीख, अजक पढ़ाई है फोन से रहेगी। वो तू तो तड़के ही वग जाने शाम को, आने सारा दिन खेत च फिरते रहने, सोनू की पता है। चल ठीक है रोटी बना दे मैं खेत जाना फिर। चल आनी हाँ, माड़ा मोटा ध्यान रखियो मेरी गल की, गौर करो, लभ लियो कोई विचोला तो इन्हू तोड़ दी करो वधिया जिहा ठिकाणा लभ के। चल कोई नहीं मैं देख लूंगा। ल्यानी है मैं रोटी। पुत की देखी जानी है सारा दिन? कुछ नहीं मम्मी, वो असाइनमेंट आई सो पढ़ी आंदी सी मैं। असाइनमेंट की? वो किताबा तो नहीं आंदी असाइनमेंट? नहीं अजकल तो मोबाइल ते आउंदा। अच्छा होर दस फिर किन्ने दिन होर रहेगी तेरी पढ़ाई? किन्ने दिन हजे हूँ तो दाखला भर के फर्स्ट ईयर है मेरा, हजे 2 साल होर पे आ, नाल 2 साल की मैं तो एम ए भी करूंगी, 2 साल हो ला ला। पुत इन्ने साल पढ़ेंगी तू ना, मैनू ऐ दस पढ़ के कड़ा कोई नौकरी मिलूगी तेनू? नौकरियां नौकरियां नहीं मिलती, हिसाब किताब जोकरी तू होगी। आ साडे वर्गे तो बसों का भी नहीं पता सीगा भी केड़ी है कित्थे जाऊगी कित्थे ना। ना अज की हो गया मम्मी तेनू, किधर टेशन फड़ लिया तू? ऐ ना करी आ, मेरे ना पहले बहुत सिर दुखी होता, जब मैं चाह बना के लिया दे नाले पढ़ूंगी तो मैं हैगी। पुत ऊँ लगता माँ मैं तेरी, मैनू फिक्र रही है तेरी, कई बार कोई 19-21 गल होगी ना फिर ऊँ मूँह दिखाने जोकर रहने कि डर लगी जाएगा। तू ऐ दस मैं प्लस टू कर ली, अज तक लांबा दवाया तेनू, अगे भी नहीं दवाऊँगी, तू टेंशन ना लिया कर, कुछ नहीं होंगे मैंने पढ़ लेंदे। तो रही गल नौकरी की, वो किस्मत का कोई नहीं पता होंगे, की पता मेरे कर्म च नौकरी हो, मैं मिल जाए ना थोड़ा हाथ सौखा हो जूगा। चल पुत लिया चाह, मर्जी है तेरी, मेरी कड़ा मननी है। तो फोन कर देंगी कोई पैसे मुकते ने कड़ा बिल आंदा तेरा कोई ऊं कड़ा तू कि कर दी नहीं हैगी फोन? नहीं मां मेरी कर दूंगी, मार दूंगी तेन एक मिस कॉल जे तेरा दिल ठंडा हो जूगा। तो चल चंगा पुत सोच रही है, होर तो कोई गल नहीं। बड़ा टाइम कर दी है बोली जी, हाले तक नहीं आई हैगी, आप तो फेल होगी नाले मैनू भी फेल कराऊगी, किसी का भरोसा करना ही नहीं चाहिए यार। ले आ तो गई चल। हेलो किवें आ? वधिया तू दस किवें आ? मैं भी ठीक है।
मेरी गल सुन ला, करती तेरी असाइनमेंट पूरी ते फड़ा दी अज लहू पी लेना तू तो मेरा सच्ची। लहू थैंक यू, और तू नहीं करेगी और कौन करूगा काम मेरा? साक्षी नू कह दे कर जिन्ना बाला हसदा हुन्ना। तू रहन दे, तू इना साक्षी दी गल्ला करया कर, बणी है साक्षी दी। चल चंगा अपना लेक्चर लंग जू पहला। चल चल दे आ जा। होर साले इनी लेट कद होगी तू अज? पता नहीं अज मम्मी ने की होया पया, मेनू कहंदी कॉल जाके मेनू फोन कर दी, मेनू दो वारी रोक लिया आउंदी आउंदी नू। ਉਹ ਕਰਦੀ ਫਿਰ ਫੋਨ, ਮਾਵਾਂ ਨੂੰ ਤਾਂ ਫਿਕਰ ਹੁੰਦੀ ਹੈ ਕੁੜੀਆਂ ਦੀ, ਨਾਲੇ ਜਿਹਦੀ ਇੰਨੀ ਸੋਹਣੀ ਕੁੜੀ ਹੋਵੇ ਉਹ ਮਾਂ ਨੂੰ ਫਿਕਰ ਨਾ ਹੋਵੇ। ਤੂੰ ਨਾ ਆ ਮਸ ਕੇ ਘੱਟ ਲੈ ਕਰ, ਅਸਾਈਨਮੈਂਟ ਮੈਂ ਤੇਰੀ ਉਹੀ ਪੂਰੀ ਕਰ ਦਿਆ ਕਰੂੰਗੀ। ਚੱਲ ਠੀਕ ਹੈ, ਥੈਂਕ ਯੂ, ਛੇਤੀ ਚੱਲ ਲੈਕਚਰ ਕਿਤੇ ਲੰਘ ਜਾ ਕਰਕੇ ਲੇਟ ਹੁੰਦੀ ਹਾਂ ਮੈਂ। ਬੱਦਲ ਆ ਗਿਆ ਚੜ ਕੇ, ਇਹ ਵੀ ਨਹੀਂ ਸੁੱਕਣ ਦਿੰਦਾ ਹੈਗਾ, ਕਦੇ ਧੁੱਪ ਕੱਢ ਲਈ ਕਦੇ ਕਣੀਆਂ ਆ ਗਈਆਂ। ਮਸੀ ਦਾ ਮਸੀ ਮੱਥਾ ਟੇਕਦਾ। ਜਾਂਦਾ ਰਹਿ ਪੁੱਤ ਜਾਂਦਾ ਰਹਿ। ਹੋਰ ਕਿਵੇਂ? ਠੀਕ ਹੈ ਮਸੀ। ਅੱਛਾ ਬਹਿ ਜਾ ਪੁੱਤ, ਗਿੱਲੇ ਨੇ ਕੱਪੜੇ ਵੀ। ਮੈਂ ਚਾਚੇ ਕੋਲ ਆਇਆ ਸੀ ਚਾਚਾ ਕਿੱਧਰ ਹੈ ਉਹ ਮਨਿੰਦਰ ਕੋਲ ਜਾ ਰਹੀ ਹੈ ਪੁੱਤ ਤੂੰ ਦੱਸ ਕੰਮ ਕਰਕੇ ਮੈਂ ਚੱਲ ਰਿਹਾ ਤੇਰਾ ਵਧੀਆ ਮਾਸੀ ਵਧੀਆ ਕੰਮ ਕਰਦਾ ਅੱਛਾ ਹੋਰ ਕਿਵੇਂ ਆਉਣਾ ਹੋਇਆ ਕਿਵੇਂ ਗੇੜਾ ਮਾਰਿਆ ਅੱਜ ਮੈਂ ਚਾਚੇ ਕੋਲ ਆਇਆ ਸੀ ਚ
ਚੰਗਾ ਪੁੱਤ ਚਾਹ ਬਣਾਉਣੀ ਆ ਨਾ ਨਾ ਮਾਸੀ ਇਹਨਾਂ ਟਾਈਮ ਨਹੀਂ ਹੈ ਮੇਰੇ ਕੋਲ ਜਾ ਇਹਨਾਂ ਬੋਲੀ ਜੀ ਘਾਟੇ ਮਾਟੇ ਮਾਰਨ ਦੀ ਅੱਧਾ ਤਾਂ ਸਮਝ ਹੀ ਨਹੀਂ ਆਉਂਦਾ ਹੈਗਾ ਉਹਦਾ ਕਿਵੇਂ ਆੜੀ ਹਾਂ ਵਧੀਆ ਤੂੰ ਦੱਸ ਠੀਕ ਆ ਲਾਏ ਲੈਕਚਰ ਤੂੰ ਮੈਂ ਤਾਂ ਲਾਈ ਮੈਨੂੰ ਆਂਦਾ ਤੂੰ ਬਾਹਰ ਖੜਾ ਕੀ ਕਰਦਾ ਤੂੰ ਨਹੀਂ ਗਿਆ ਲੈਕਚਰ ਲਾਉਣ ਯਾਰ ਲੈਕਚਰ ਤਾਂ ਲਾਉਣ ਗਿਆ ਸੀਗਾ ਤੇਰੇ ਪਿੱਛੇ ਬੈਠਾ ਸੀਗਾ ਉਹ ਇੰਨਾ ਬੋਰ ਕਰਦਾ ਨਾ ਪ੍ਰੋਫੈਸਰ ਇੰਨਾ ਬੋਰ ਕਰਦਾ ਨਾ ਦਿਮਾਗ ਹੀ ਖਾ ਜਾਂਦਾ ਪਹਿਲੀ ਗੱਲ ਦੱਸ ਤੇਰੇ ਚ ਦਿਮਾਗ ਹੈ ਨਹੀਂ ਦੂਜੀ ਗੱਲ ਜੇ ਹੈਗਾ ਵੀ ਆ ਉਹਨੂੰ ਮਾਰੇ ਸੈੱਟ ਕਰਾ ਲੈ ਡਾਕਟਰ ਤੋਂ ਡਾਕਟਰ ਤੋਂ ਐਡਾ ਵੀ ਮੇਰਾ ਦਿਮਾਗ ਨਹੀਂ ਹੱਲਿਆ ਵੱਡੀ ਸਲਾਹਕਾਰ ਬਣੀ ਫਿਰਦੀ ਐ ਵੈਸੇ ਤੈਨੂੰ ਨਾ ਡਾਕਟਰ ਦੀ ਨਾ ਮਾਸਟਰ ਦੀ ਲੋੜ ਤੈਨੂੰ ਤਾਂ ਲੋੜ ਹੈ ਕਿਸੇ ਕੁੜੀ ਦੀ ਸਲਾਹ ਦੀ ਲੋੜ ਹੈ ਜਿਵੇਂ ਸਾਕਸ਼ੀ ਦੀ ਰਹਿਣ ਦੇ ਕਰ ਤੂੰ ਮੈਂ ਤੂੰ ਥਾਪੜੇ ਨਾ ਖਾਣੀ ਬਣੀ ਆ ਸਾਕਸ਼ੀ ਸਾਕਸ਼ੀ ਦੀ ਸਾਕਸ਼ੀ ਦੀ ਨਾ ਪਹਿਲੀ ਪੰਜ ਆਸ਼ਕ ਹੈ ਹੁਣ ਛੇਵਾਂ ਮੈਨੂੰ ਕਰਨ ਨੂੰ ਫਿਰਦੀ ਆ ਤੂੰ ਮੈਨੂੰ ਪਤਾ ਮੈਂ ਤੈਨੂੰ ਛੇੜਦੀ ਹੁੰਨੀ ਆ ਪੜ੍ਹ ਲਿਆ ਕਰਨੀ ਤੇਰੇ ਘਰੇ ਸ਼ਿਕਾਇਤ ਲਾਉਂ ਮੈਂ ਉਹ ਬਾਬਾ ਗੁਰੂ ਤੇਰੇ ਅੱਗੇ ਹੱਥ ਜੋੜਦਾ ਮੈਂ ਘਰੇ ਜਾ ਕੇ ਨਾ ਮੈਨੂੰ ਘਰੋਂ ਨਾ ਕਢਾ ਦੀ ਮੇਰੇ ਘਰ ਦੇ ਕਹਿਣਗੇ ਵੀ ਲੈ ਮੁੰਡੇ ਨੂੰ ਤਾਂ ਘਰੇ ਕੁੜੀਆਂ ਸ਼ਿਕਾਇਤਾਂ ਲੈ ਕੇ ਆਉਂਦੀਆਂ ਨੇ ਹੁਣ ਤਾਂ ਪੱਕਾ ਜਾਊਂਗੀ ਹੁਣ ਮੈਨੂੰ ਪਤਾ ਲੱਗ ਗਿਆ ਐ ਨਹੀਂ ਤੂੰ ਪੜਦਾ ਬਾਂਦਰੀ ਜੀ ਹੈ ਨਾ ਤੂੰ ਮੈਂ ਤਾਂ ਛੱਤਰ ਖਾਏਂਗੇ ਪੱਕਾ ਬਾਲਾ ਤੰਗ ਕਰ ਲੱਗੀ ਤੂੰ ਮੈਨੂੰ ਤੈਨੂੰ ਮੈਂ ਦੱਸੂ ਕੋਈ ਨਾ ਐਂ ਦੱਸ ਤੇਰਾ ਸਮੋਸੇ ਖਵਾਏਗਾ ਮੈਂ ਨਹੀਂ ਸਮੋਸੇ ਖਵਾਉਂਦਾ ਅੱਜ 23 ਵਾਰੀ ਹੈ ਅੱਛਾ ਮੇਰੀ ਵਾਰੀ ਆ ਚੱਲ ਫਿਰ ਠੀਕ ਹੈ ਕੱਲ ਨੂੰ ਮੈਂ ਦੋ ਵੱਧ ਖਾਉਂਗੀ ਆ ਜਾ ਖਾ ਲਈ ਭੁੱਖੜ ਜੀ ਹਾਂ ਆ ਮਨੀ ਕਿਵੇਂ ਆਉਂਦਾ ਹੈਗਾ ਆਵੇ ਪੁੱਤ ਸਸੀਆ ਮਸੀ ਸਤਿ ਸ੍ਰੀ ਅਕਾਲ ਪੁੱਤ ਚਾਚਾ ਕਿੱਥੇ ਸੀ ਉਹ ਤੇਰੇ ਚਾਚਾ ਬਾਹਰ ਹੀ ਜਾ ਰਿਹਾ ਸੀ ਹੁਣੇ ਗਿਆਗਾ ਤੇ ਮਨਿੰਦਰ ਮਨਿੰਦਰ ਤਾਂ ਹਜੇ ਆਈ ਨਹੀਂ ਹੈਗੀ ਪੜਨ ਜਾ ਰਹੀ ਹੈਗੀ ਅਜੇ ਤੱਕ ਨਹੀਂ ਆਈ ਨਾ ਵੀ ਕਿਉਂ ਕਾਲਜ ਦਾ ਟਾਈਮ ਤਾਂ 2 ਵਜੇ ਦਾ ਹੁੰਦਾ ਆ 4 ਵਜ ਗਏ ਵੇ ਕਈ ਵਾਰੀ ਬੱਸ ਲੇਟ ਫਿਟ ਹੋ ਜਾਂਦੀ ਹੈ ਕਹਿ ਦਿੰਦੀ ਹੈ ਮੰਮੀ ਕਹਿੰਦੀ ਬੱਸ ਨਹੀਂ ਆਈ ਹੈਗੀ ਕਾਹਨੂੰ ਬੱਸ ਨਹੀਂ ਆਈ ਮਤਲਬ ਕੋਈ ਹੋਰ ਚੰਦ ਚੜਾਉਂਦੀ ਫਿਰਦੀ ਹੈ ਹੋਰੇ ਚੰਦ ਆ ਤੂੰ ਕੀ ਕਹਿ ਰਹੇ ਬੇ ਮੈਂ ਆਪਣੀ ਅੱਖੀ ਦੇਖਿਆ ਜੇ ਤੁਹਾਨੂੰ ਨਹੀਂ ਆਪਣੀ ਜਿੱਦਾਂ ਫਿਕਰ ਹੈ ਸਾਨੂੰ ਤਾਂ ਹੈਗਾ ਨਾ ਵੇ ਸਾਨੂੰ ਕਿਉਂ ਨਹੀਂ ਫਿਕਰ ਹੈਗਾ ਕਮਲਿਆ ਅੱਖੀ ਤਾਂ ਕਿੱਥੇ ਦੇਖ ਲਈ ਉਹ ਮੈਂ ਲੰਘ ਰਿਹਾ ਸੀ ਕਾਲਜ ਦੇ ਮੋੜ ਦੀ ਉਹ ਮੁੰਡੇ ਜੀ ਕੋਲ ਖੜੀ ਸੀ ਅਸਸ ਗੱਲਾਂ ਕਰੀ ਜਾਂਦੀ ਸੀ ਉਹਦੇ ਨਾਲ ਤਾਂ ਹੱਥ ਮਿਲਾਉਂਦੀ ਸੀ ਜਿਵੇਂ ਪਤਾ ਨਹੀਂ ਹੁਣ ਕੀ ਕਵਾਂ ਵੇ ਕੌਣ ਮੁੰਡਾ ਤੇ ਪਛਾਣਿਆ ਨਹੀਂ ਕੋਈ ਜਾਣਦਾ ਤੂੰ ਮੈਂ ਕਿੱਥੇ ਜਾਣਦਾ ਉਹਨੂੰ ਚਾਚੀ ਮੈਂ ਕਿਹੜਾ ਕਦੇ ਉਹਦੇ ਕਾਲਜ ਗਿਆ ਅੱਛਾ ਨਾਲੇ ਉਹਨੂੰ ਘਰੇ ਬਿਠਾ ਲਓ ਤੁਸੀਂ ਆਪਦੀ ਬਦਨਾਮੀ ਕਰਾਉਣੀ ਕਰਾਉਣੀ ਨਾਲ ਸਾਡੀ ਵੀ ਕਰਾਉਂਗੇ ਅਸੀਂ ਤਾਂ ਪਿੰਡ 'ਚ ਮੂੰਹ ਖਾਉਣਾ ਪੁੱਤ ਤੈਨੂੰ ਕੋਈ ਭਲੇ ਖਤਾ ਨਹੀਂ ਪਿਆ ਕਿਤੇ ਤੋਂ ਧੋਖਾ ਲੱਗ ਗਿਆ ਹੋਵੇ ਕੋਈ ਹੋਰ ਹੋਵੇ ਉਹ ਕਾਹਨੂੰ ਚਾਚੀ ਆਹ ਤੇਰੇ ਮਿੱਠੇ ਪੁੱਛਣ ਨਹੀਂ ਪੁੰਨੂ ਵਿਗਾੜ ਰੱਖਿਆ ਤਾਂ ਹਟੋਗੇ ਕੋਈ ਨਾ ਕੋਈ ਕਾਰਾ ਕਰਾ ਕੇ ਵੇ ਆਪਣੀ ਮਨਿੰਦਰ ਰਹੀ ਜੀ ਤਾਂ ਹੈ ਨਹੀਂ ਕਿ ਮੈਂ ਤਾਂ ਕਹਿੰਦੀ ਆ ਪੁੱਤ ਤੈਨੂੰ ਵੀ ਕਈ ਵਾਰੀ ਕੋਈ ਧੋਖਾ ਲੱਗ ਜਾਂਦਾ ਹੁੰਦਾ ਮਹਾ ਉਹ ਚਾਚੀ ਤੁਸੀਂ ਕਾਹਨੂੰ ਮੰਨਣਾ ਮੈਂ ਤਾਂ ਆਪਣੀ ਅੱਖੀ ਦੇਖਿਆ ਆ ਲੈਣ ਦੇ ਚਾਚਾ ਮੈਨੂੰ ਚਾਚੀ ਨਾਲ ਹੀ ਗੱਲ ਕਰਨੀ ਪਊਗੀ ਤੂੰ ਤਾਂ ਸੁਣਨੀ ਨਹੀਂ ਮੇਰੀ ਕੋਈ ਗੱਲ ਨਾ ਨਾ ਪੁੱਤ ਛਾਬਾਸੇ ਤੇਰੇ ਚੱਲ ਦੱਸ ਗਿਆ ਹੁਣ ਗੌਰ ਕਰਾਂਗੇ ਮੈਂ ਇਹਦੇ ਪਿਓ ਨੂੰ ਬਥੇਰਾ ਕਹਿੰਦੀ ਸੀ ਵੀ ਤੂੰ ਇਹਨੂੰ ਹਟਾ ਲੈ ਕੁੜੀ ਨੂੰ ਹਟਾ ਲੈ ਪਰ ਇਹਨੇ ਮੇਰੀ ਇੱਕ ਨਾ ਮੰਨੀ ਆ ਹੁਣ ਵੀ ਤਾਂ ਹਟਾਊਗਾ ਕੋਈ ਨਾ ਆਣ ਦੇ ਉਹਨੂੰ ਮੈਂ ਕਰਦੀ ਹਾਂ ਗੱਲ ਉਹਦੇ ਨਾਲ ਆਹ ਕੁੜੀ ਜੀ ਤਾਂ ਨਾ ਚੜਾ ਕੇ ਹਟੂ ਚੰਦ ਮੈਨੂੰ ਤਾਂ ਪਹਿਲੀ ਡਰ ਲੱਗੀ ਜਾਂਦਾ ਸੀਗਾ ਆਣ ਦਿਆ ਕੁੜੀ ਨੂੰ ਅੱਜ ਮੈਂ ਪੁੱਛਦੀ ਇਹਨੂੰ ਸਮਾਰ ਕੇ ਮੰਮੀ ਮੈਨੂੰ ਬਹੁਤ ਭੁੱਖ ਲੱਗੀ ਆ ਮੇਰੇ ਵਾਸਤੇ ਪਰੌਂਠੇ ਬਣਾ ਦੇ ਬਣਾਉਣੀ ਆ ਤੇਰੇ ਵਾਸਤੇ ਪੂੜੇ ਨਾ ਮੈਨੂੰ ਐਂ ਦੱਸ ਪਹਿਲਾਂ 2 ਵਜੇ ਤੇਰੀ ਕਾਲਜ ਦੀ ਛੁੱਟੀ ਹੁੰਦੀ ਹੈ ਤੇ ਹੁਣ ਤੀਕਰ ਕਿੱਥੇ ਸੀ ਤੂੰ ਉਹ ਮੰਮੀ ਅੱਜ ਮੀਂਹ ਵਾਲਾ ਸੀਗਾ ਬੱਸ ਲੇਟ ਹੋ ਗਈ ਮੈਂ ਜਾਣਦੀ ਆ ਕੜਾ ਮੀਂਹ ਸੀ ਨਾ ਕੀ ਕਰ ਲੱਛਣ ਕਰਦੀ ਫਿਰਦੀ ਹੈ ਤੂੰ ਮੰਮੀ ਕੀ ਕੀ ਮੰਮੀ ਹੈ
ਮੈਂ ਹੁਣ ਕੀ ਪ੍ਰੂਫ ਉਤਾਰੇਂਗੀ ਦੱਸ ਕੀ ਨਾਟਕ ਕਰੇਂਗੀ ਹੁਣ ਮੰਮੀ ਕੀ ਹੋ ਗਿਆ ਤੇਰੀਆਂ ਰਿਪੋਰਟਾਂ ਸਾਰੀਆਂ ਆ ਗਈਆਂ ਮੇਰੇ ਤੱਕ ਤੇ ਤੂੰ ਬਾਅਦ ਚੋਂ ਪਹੁੰਚੀ ਤੇਰੀ ਰਿਪੋਰਟ ਪਹਿਲਾਂ ਆ ਗਈ ਹਜੇ ਕਹਿੰਦੀ ਕੀ ਹੋ ਗਿਆ ਮੈਂ ਗੱਲ ਤਾਂ ਦੱਸ ਦੇ ਮੰਮੀ ਹੋ ਕੀ ਗਿਆ ਤੇਰੇ ਪਿਓ ਨੂੰ ਆ ਜਾਂਦੇ ਉਹੀ ਕਰੂ ਤੇਰੇ ਨਾਲ ਸਮਾਰ ਕੇ ਝਾੜ ਚੱਪ ਤੇਰੀ ਹਜੇ ਕਹਿੰਦੀ ਕੀ ਹੋ ਗਿਆ ਜਿਹਨੂੰ ਪਤਾ ਹੀ ਨਹੀਂ ਹੈਗਾ ਕੀ ਕਰਤੂਤਾਂ ਕਰਦੀ ਫਿਰਦੀ ਹੈ ਹਜੇ ਪ੍ਰੂਫ ਧਾਰਦੀ ਹੈ ਉੱਤੋਂ ਪ੍ਰੀਤੋ ਬੇ ਹਾਂ ਮੈਂ ਤਾਂ ਤੈਨੂੰ ਉਡੀਕਦੀ ਸੀ ਸ਼ੁਕਰ ਹੈ ਤੁਸੀਂ ਆ ਗਏ ਤੈਨੂੰ ਪਤਾ ਲੱਗਿਆ ਕਿਸੇ ਗੱਲ ਦਾ ਉਹ ਪਤਾ ਤਾਂ ਲੱਗ ਗਿਆ ਮੈਨੂੰ ਦੱਸ ਤਾਂ ਮਣੀ ਨੇ ਸਾਰਾ ਕੁਝ ਅੱਛਾ ਟੱਕਰ ਗਿਆ ਸੀ ਮਣੀ ਹਾਂ ਮੇਰੀ ਗੱਲ ਸੁਣ ਲੈ ਆਪਣੇ ਘਰੇ ਵੀ ਆਇਆ ਸੀ ਮਣੀ ਮੈਨੂੰ ਦੱਸ ਕੇ ਗਿਆ ਸਾਰਾ ਕੁਝ ਮੇਰੀ ਤਾਂ ਗੱਲ ਸੁਣ ਲੈ ਹਾਂ ਅੱਜ ਤੋਂ ਬਾਅਦ ਨਾ ਕੁੜੀ ਨੂੰ ਬਾਹਰ ਨਾ ਜਾਣ ਦੇਈ ਠੀਕ ਹੈ ਨਹੀਂ ਤੇਰੀਆਂ ਲੰਮੀਆਂ ਨੂੰ ਮੈਂ ਲਾਉਂਗਾ ਤੇਲ ਮੇਰੀਆਂ ਲੰਮੀਆਂ ਨੂੰ ਕੀ ਲਾਉਂਗੇ ਤੇਲ ਮੈਂ ਤਾਂ ਉਦੋਂ ਦੀ ਪਿੱਟਣ ਲੱਗ ਰਹੀ ਸੀ ਤੁਹਾਨੂੰ ਮੈਂ ਬਥੇਰਾ ਕਿਹਾ ਬਈ ਤੂੰ ਸਮਝ ਜਾ ਇਹਨੂੰ ਹਟਾ ਲੈ ਇਹਨੂੰ ਹਟਾ ਲੈ ਪਰ ਤੈ ਮੇਰੀ ਸੋਹਣੀ ਜਮਾ ਨਾ ਸੁਣੀ ਹੁਣ ਹੁਣ ਵੀ ਤਾਂ ਤੈਨੂੰ ਅਕਲ ਆਈ ਹੈਗੀ ਚੱਲ ਕੋਈ ਨਹੀਂ ਹੁਣ ਅੱਜ ਤੋਂ ਬਾਅਦ ਇਹਨੂੰ ਪੈਰ ਨਹੀਂ ਬਾਹਰ ਧਰਨ ਦੇਣਾ ਠੀਕ ਹੈ ਮੈਂ ਤਾਂ ਪਹਿਲਾਂ ਹੀ ਦੀ ਕਹਿਣ ਲੱਗ ਰਹੀ ਸੀਗੀ ਆ ਤੈ ਹੀ ਖੁੱਲ ਦੇ ਰੱਖੀ ਸੀ ਹੁਣ ਦੇਖ ਲੈ ਤੇਰੀ ਖੁੱਲ ਦਿੱਤੀ ਦੇ ਨਤੀਜੇ ਚੱਲ ਕੋਈ ਨਹੀਂ ਮੈਂ ਕਰਦਾ ਗੱਲ ਉਹਦੇ ਨਾਲ ਵੀ ਕਰ ਗੱਲ ਮੇਰੀ ਤਾਂ ਕਿੱਥੋਂ ਮੰਨਦੀ ਸੁਣਦੀ ਆ ਉਹ ਬਾਪੂ ਮੇਰੀ ਗੱਲ ਸੁਣ ਮਣੀ ਵੀਰੇ ਨੇ ਜਿਹੜੇ ਤੈਨੂੰ ਕੁਛ ਕਿਹਾ ਨਾ ਸਾਰਾ ਕੁਛ ਗਲਤ ਆ ਅੱਜ 10 ਦਿਨ ਹੋ ਗਏ ਤੁਸੀਂ ਮੈਨੂੰ ਕਾਲਜ ਨਹੀਂ ਜਾਣ ਦਿੱਤਾ ਮੇਰੀ ਪੜ੍ਹਾਈ ਪਤਾ ਕਿੰਨੀ ਖਰਾਬ ਹੁੰਦੀ ਆ ਮੇਰੇ ਪੇਪਰ ਵੀ ਆਉਣ ਵਾਲੇ ਆ ਬਾਪੂ ਬਣ ਕੇ ਮੈਨੂੰ ਕਾਲਜ ਜਾ ਵੜਨ ਦੇ ਮੈਂ ਸੱਚੀ ਤੇਰੀ ਕਦੇ ਨੀਵੀਂ ਨਹੀਂ ਪਵਾਉਂਦੀ ਮੇਰੇ ਨਾਲ ਗੱਲ ਤਾਂ ਕਰ ਤੂੰ ਕੁਛ ਬੋਲਦਾ ਕਿਉਂ ਨਹੀਂ ਭਾਈ ਕੁੜੀਏ ਗੱਲ ਕਰਨ ਜੋਗਾ ਮੈਂ ਛੱਡਿਆ ਹੀ ਨਹੀਂ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਤੇ ਤਾਂ ਬਾਪੂ ਸੱਚੀ ਮਣੀ ਵੀਰੇ ਨੇ ਸਾਰਾ ਕੁਛ ਗਲਤ ਦੇਖਿਆ ਹੁਣ ਤੇ ਪੂਰੀ ਗੱਲ ਹੀ ਨਹੀਂ ਸੁਣੀ ਤੂੰ ਤਾਂ ਸਮਝ ਲੈ ਮੈਨੂੰ ਬਸ ਭਾਈ ਮੈਂ ਸਮਝ ਗਿਆ ਹੁਣ ਮੈਂ ਤਾਂ ਨਾ ਹੁਣ ਬਸ ਜਿਹੜੇ ਤੇਰੇ ਪੇਪਰ ਹੋਏ ਨਾਲ ਜਾ ਕੇ ਕਰਾਇਆ ਆਉਂਗਾ ਜਿਹੜਾ ਕੁਛ ਪੜ੍ਹਨਾ ਹੈ ਤੂੰ ਆਪਦਾ ਘਰੇ ਬਹਿ ਕੇ ਪੜ੍ਹ ਬਾਪੂ ਭਾਈ ਹੁਣ ਨਾ ਮੈਂ ਤੇਰੇ ਵਿਆਹ ਦੀ ਗੱਲ ਕਰਨ ਲੱਗਿਆ ਬਸ ਇਦੂ ਬਾਅਦ ਮੈਂ ਤਾਂ ਵਿਆਹ ਕਰੂੰਗਾ ਤੇਰਾ ਬਾਪੂ ਇੰਨੀ ਛੇਤੀ ਵਿਆਹ ਹਜੇ ਤਾਂ ਮੇਰੇ ਬੀਏ ਦੇ 2 ਸਾਲ ਪਏ ਆ ਮੈਨੂੰ ਪੜ੍ਹ ਲੈਂਦੇ ਬਾਪੂ ਕੋਈ ਨਾ ਭਾਈ ਮੈਂ ਨਾਲ ਜਾ ਕੇ ਕਰਾਇਆਂਗਾ ਤੇਰੇ ਪੇਪਰ ਬੜੀ ਜੀ ਪਹਿਲਾਂ ਦਿਨ 'ਚ 4-4 ਫੋਨ ਕਰਦੀ ਸੀ ਹੁਣ ਨਾ ਮੈਸੇਜ ਹੀ ਨਹੀਂ ਕਰਦੀ ਨਾ ਉਹਦਾ ਫੋਨ ਬੰਦ ਆਈ ਜਾਂਦਾ ਪਤਾ ਨਹੀਂ ਕਿੱਥੇ ਮਰ ਗਈ ਉਹ ਸਾਰੇ ਕੰਮ ਖੜ ਗਏ ਉਹਦੇ ਬਿਨਾਂ ਤਾਂ ਉਰੇ ਕੀ ਕਰਦਾ ਤੂੰ ਭੈਣ ਦੇ ਯਾਰ ਓਏ ਕਿਉਂ ਬਕਵਾਸ ਮਾਰੀ ਇਹਨੇ ਗਾਲ ਕਦੋਂ ਕੱਢਦਾ ਤੂੰ ਉਹ ਇੰਨਾ ਸ਼ੁਕਰ ਕਰ ਤੈਨੂੰ ਗਾਲ ਹੀ ਕੱਢੀ ਹੈ ਨਹੀਂ ਤਾਂ ਮੇਰੇ ਸਿਰ ਦੀਆਂ ਹੱਡੀਆਂ ਤੋੜ ਦਿੰਦਾ ਨਾ ਫਿਰ ਤੈਨੂੰ ਪਤਾ ਲੱਗਦਾ ਉਹ ਬਈ ਪਹਿਲਾਂ ਮੈਨੂੰ ਗੱਲ ਤਾਂ ਦੱਸ ਦੇ ਤੂੰ ਮੇਰੇ ਨਾਲ ਲੜੀ ਕਾਹਦੇ ਵਾਸਤੇ ਜਾਂਦਾ ਨਾਲ ਤਾਂ ਮੈਂ ਤੈਨੂੰ ਜਾਣਦਾ ਹੀ ਨਹੀਂ ਹੈਗਾ ਬਈ ਮੈਂ ਮਨਿੰਦਰ ਦਾ ਭਾਈ ਹਾਂ ਮੈਨੂੰ ਤੇਰੇ ਬਾਰੇ ਸਭ ਪਤਾ ਲੱਗ ਗਿਆ ਆੜੀਆਂ ਹਰਕਤਾਂ ਹੀ ਕਰਦਾ ਨਾ ਤੂੰ ਬਾਜ ਆ ਜਾ ਅੱਛਾ ਤੂੰ ਮਨਿੰਦਰ ਦਾ ਭਾਈ ਹੈ ਮੈਂ ਵੀ ਕਈ ਦਿਨਾਂ ਤੈਨੂੰ ਫੋਨ ਲਾਈ ਜਾਂਦਾ ਸੀਗਾ ਮੇਰਾ ਫੋਨ ਨਹੀਂ ਚੱਕ ਰਹੀ ਉਹ ਮੇਰਾ ਸਾਲਾ ਜੀ ਵੀ ਨਹੀਂ ਹਟਦਾ ਫੋਨ ਲਾਉਣੋ ਓਏ ਆਪਦੇ ਦਿਮਾਗ ਦੇ ਨਾ ਥੋੜ੍ਹਾ ਜਿਹਾ ਅਕਲ ਮਾਰ ਸਾਲਿਆ ਮੇਰੀ ਭੈਣ ਆ ਉਹ ਅਸੀਂ ਪਤਾ ਕਿੰਨਾ ਇੱਕ ਦੂਜੇ ਨੂੰ ਜਾਣਦੇ ਹਾਂ ਨਾਲੇ ਆਪਦੇ ਦਿਮਾਗ 'ਚ ਜਿਹੜੀਆਂ ਗਲਤ ਚੀਜ਼ਾਂ ਚੱਕੀ ਫਿਰਦੇ ਨੇ ਉਹਨੂੰ ਕੱਢ ਦਿਓ ਮੈਨੂੰ ਲੱਗਦਾ ਤੂੰ ਹੀ ਸਾਰੀ ਬਕਵਾਸ ਮਾਰੀ ਹੋਣੀ ਘਰੇ ਜਾ ਕੇ ਉਹ ਬਈ ਮੈਂ ਤੈਨੂੰ ਆਪਦੀ ਭੈਣ ਤੋਂ ਹੀ ਵੱਧ ਕੇ ਸਮਝਦਾ ਪਤਾ ਹੀ ਕਿੰਨਾ ਵਿਚਾਰੀ ਉਹ ਕਰਦੀ ਆ ਉਹ ਨਾਲੇ ਇੰਨੀ ਇੰਟੈਲੀਜੈਂਟ ਕੁੜੀ ਆ ਉਹ ਤੁਸੀਂ ਉਹਨੂੰ ਕਾਲਜ ਹੀ ਨਹੀਂ ਆਉਣ ਦਿੰਦੇ ਹੈਗੇ ਸ਼ਰਮ ਕਰ ਲੈ ਮਾੜੀ ਮੋਟੀ ਆਪ ਤਾਂ ਤੂੰ ਪੜ੍ਹਿਆ ਨਹੀਂ ਹੈਗਾ ਉਹਨੂੰ ਤਾਂ ਪੜ੍ਹਨ ਦੇ ਦੇ ਸਾਲੇ ਲੋਕ ਕਿਸੇ ਨੂੰ ਕੁੜੀ ਮੁੰਡੇ ਨੂੰ ਇਕੱਠਾ ਦੇਖ ਕੇ ਲੈਣ ਗਲਤੀ ਸਮਝਣ ਲੱਗ ਜਾਂਦੇ ਆ ਪਤਾ ਨਹੀਂ ਲੋਕਾਂ ਦੇ ਦਿਮਾਗ ਨੂੰ ਹੋਇਆ ਕੀ ਪਿਆ ਵਿਚਾਰੀ ਦੀ ਪੜ੍ਹਾਈ ਖਰਾਬ ਕਰਕੇ ਰੱਖਦੀ ਬਿੱਜੂ ਜੀ ਨੇ ਮਨਿੰਦਰ ਕੀ ਕਰੀ ਜਾਂਦੀ ਮੈਨੂੰ ਤਾਂ ਨਾ ਹੀ ਬੁਲਾ ਬਾਈ ਜਿਹਨੂੰ ਜਾ ਕੇ ਮਿਲ ਲੈਣਾ ਜਾ ਕੇ ਮਿਲ ਲਾ ਬਹੁਤ ਕੁਛ ਸਿਖਾਤਾ ਪਹਿਲਾਂ ਵੀ ਤੂੰ ਮੰਮੀ ਨੂੰ ਜਾਂ ਸਿਖਾਇਆ ਹੁਣ ਜਿਹੜੀ ਕਸਰ ਰਹਿ ਗਈ ਮੈਨੂੰ ਤਾਂ ਘਰੇ ਬਿਠਾਈ ਦਿੱਤਾ ਮਨਿੰਦਰ ਤੂੰ ਮੈਨੂੰ ਗਲਤ ਸਮਝ ਰਹੀ ਹੈ ਮੈਂ ਕੁਛ ਕਹਿ ਨਹੀਂ ਆਇਆ ਅੱਜ ਫਿਰ ਤਾਂ ਸਮਝਾਉਣ ਆਇਆ ਮੈਂ ਮਾਸੀ ਹੋਰਾਂ ਨੂੰ ਹੁਣ ਕੀ ਸਮਝਾਏਗਾ ਸਮਝਾ ਤਾਂ ਅੱਗੇ ਬਹੁਤ ਕੁਛ ਤੂੰ ਮੇਰੀ ਪੜ੍ਹਾਈ ਖਰਾਬ ਕਰਕੇ ਰੱਖਤੀ ਉਹ ਮਨਿੰਦਰ ਮੈਨੂੰ ਹੁਣ ਪਤਾ ਲੱਗ ਗਿਆ ਤੂੰ ਗਲਤ ਨਹੀਂ ਸੀ ਗਲਤੀ ਤਾਂ ਮੇਰੀ ਹੈ ਜੋ ਬਿਨਾਂ ਕੁਛ ਸੋਚੇ ਸਮਝੇ ਕਹਿਤਾ ਉਹਨੇ ਉਹੀ ਗੱਲ ਨਾ ਤੂੰ ਮੈਨੂੰ ਤਾਂ ਪੁੱਛ ਲੈਂਦਾ ਇੱਕ ਵਾਰੀ ਤੂੰ ਆ ਕੇ ਮੰਮੀ ਨੂੰ ਦੱਸਦਾ ਉਹੀ ਗੱਲ ਤੇ ਮੈਂ ਪਛਤਾ ਰਿਹਾ ਮਨਿੰਦਰ ਮੈਨੂੰ ਤੇਰੇ ਨਾਲ ਇੱਕ ਵਾਰ ਗੱਲ ਕਰਨੀ ਚਾਹੀਦੀ ਸੀ ਚੱਲ ਤੂੰ ਹੁਣ ਰੋ ਨਾ ਮੈਂ ਸਮਝਾ ਦਿੰਦਾ ਮਾਸੀ ਨੂੰ ਸਭ ਕੁਝ ਸਸਰੀ ਮਾਸੀ ਸਸਰੀ ਕਾਲ ਪੁੱਤ ਹੋਰ ਠੀਕ ਠਾਕ ਹੋ ਹਾਂ ਠੀਕ ਠਾਕ ਹੈ ਮਾਸੀ ਸਾਰੇ ਕਿਵੇਂ ਆਣਾ ਹੋ ਗਿਆ ਮੈਂ ਤਾਂ ਆਪਣੀ ਮਨਿੰਦਰ ਬਾਰੇ ਗੱਲ ਕਰਨ ਆਇਆ ਸੀ ਮਾਸੀ ਵੀ ਹੁਣ ਕੀ ਚੰਦ ਚਾੜਤਾ ਉਹਨੂੰ ਹੁਣ ਤਾਂ ਘਰੀ ਬੈਠੀ ਹੈ ਉਹ ਮਾਸੀ ਕੋਈ ਚੰਦ ਨਹੀਂ ਚਾੜਿਆ ਹਾਂ ਉਹ ਜਿਹੜੀ ਉਹਦੇ ਤੈਨੂੰ ਮੈਂ ਗੱਲ ਦੱਸੀ ਸੀ ਨਾ ਹਾਂ ਉਹ ਥੋੜਾ ਜਿਹਾ ਮੈਂ ਹੀ ਗਲਤ ਸੋਚ ਗਿਆ ਸੀ ਤੂੰ ਗਲਤ ਸੋਚ ਗਿਆ ਤੂੰ ਤਾਂ ਕਹਿੰਦਾ ਮੈਂ ਆਪਦੀ ਅੱਖੀਂ ਦੇਖੀ ਹੈ ਉਹ ਮਾਤਾ ਉਹਦਾ ਭਰਾ ਹੀ ਲੱਗਦਾ
जिहदे नाल खड़ी सी, मैं पता नहीं की सोच गया। फिर तू बिना सोची समझी तैं उह करता, जवाक लड़ी दी पढ़ाई खराब कराती, तो वो प्यो ने पता उहदे नाल किन्नी मार मार की हैगी। वो मासी हुण मैं भी की करदा, हुण मैं जो अखी देखिया मैनूं तां कुछ होर ही लग्गिया ना, मैं कहड़ा मुंडे नूं मिलिया सी पहलां। नाले मैं बेचारी नाल कुट मार की, कई दिन हो गए वह तो सारा स्कूल का कम छटा रखेगा, इन्ना बिलकदी है, हाड़े कढ़े आपदे प्यो दे भी मैनू पापा बन के वग जांदे, कहिंदी बापू मैनू स्कूल। कोई गल नहीं मासी, गलती तो बड़े बड़े तो हो जाती है, नाले चाचा कित्थे है, मैं उन्हें भी समझा देना सारा कुछ। कोई ना पुत, मैं दस दूंगी उन्हें। मम्मी सुन लिया, जो तेन मैं समझाती सी उदा तू मेरे आखे नहीं लगी। मैनू ए दस मम्मी, जे एक कुड़ी गलती कर देंदी है तो सारिया गलत हो जाएगा ने? ए नहीं होंगे मम्मी, पंजे उंगलां इक्को जिहियां नहीं होंदियां, तेन मेरे ते विश्वास नहीं सी। थोड़ी गलती है, मैं गलत सोच गया जी, मैनू भी माफ कर दे। कोई गल नहीं पुत, हुण तू फुल आजादी है, तेनू जिन्ना पढ़ना तू पढ़ी, हुण तैनू तेरे ते मान है पुत, मैं समझाऊंगी तेरे बापू नूं भी। सत श्री अकाल जी सारयां नूं, बहुत बहुत थैंक यू जिन्हां ने साडी फिल्म देखी। अगर तुहानूं सारयां नूं साडी फिल्म वधिया लगी तां लाइक कमेंट करके जरूर दस्सो, ते साडे चैनल नूं जरूर सबसक्राइब कर लिओ। सो लव यू ऑल।